ਬ੍ਰੇਕ ਮਾਰੀ ਪੂਰੀ ਜੋਰ ਨਾਲ ਪਿੱਛੇ ਦੇਖੋ ਤੁਹਾਡੇ ਸਾਹਮਣੇ ਬੱਸ ਹੈ ਪਿੱਛੇ ਮਾਰੀ ਲਿਆ ਗਿਆ ਪੂਰੀ ਰੋਂਗ ਸਾਈਡ ਆ ਕੇ ਉਹ ਸਾਈਡ ਨੂੰ ਖੜੀ ਗੱਡੀ ਗੱਡੀ ਮੇਰੀ ਸਾਈਡ ਨੂੰ ਦੇਖੋ ਕਿੱਥੇ ਪਜਾ ਤੀ ਤੁਹਾਡੀ ਗੱਡੀ ਕਿੱਥੇ ਖੜੀ ਸੀਗੀ ਜੀ ਬੱਸ ਮੇਰੀ ਇਹ ਖੜੀ ਤੀ ਇੱਥੇ ਕੱਚੇ ਦੇ ਇਹ ਇੱਥੇ ਪਰਚੀ ਕੱਟ ਰਿਹਾ ਤਾਂ ਬੰਦਾ ਸਾਈਡ ਨੂੰ ਬਿਲਕੁਲ ਸਟੋਪੇਜ ਪਰ ਇਹ ਕਿਹੜਾ ਸਟੋਪ ਹੈ ਕਿਹੜਾ ਸ਼ਹਿਰ ਹੈ ਜੀ ਅਨੰਦਪੁਰ ਸਾਹਿਬ ਜੀ ਅਨੰਦਪੁਰ ਸਾਹਿਬ ਹਾਂਜੀ ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਜੀ ਆਪਣੇ ਨਾਲ ਸਵਾਰੀਆਂ ਤਾਂ ਸੀਟਾਂ ਲੱਗੀਆਂ ਸੀਗੀਆਂ ਜੀ ਸਵਾਰੀ ਅੱਧੀ ਉਤਰ ਗਈ ਉਹਦੀ ਰੱਬ ਦਾ ਇੰਨਾ ਕੁ ਸ਼ੁਕਰ ਹੈ ਕਿ ਜੋ ਪਿੱਛੇ ਬੈਠੇ ਤੇ ਉਹ ਅੱਧੇ ਅੱਗੇ ਇੱਥੇ ਪਹੁੰਚ ਗਏ ਔਰ ਉਤਰ ਜਾਂਦੇ ਕਰਦੀਆਂ ਸਵਾਰੀਆਂ ਕੋਈ ਜਾਨੀ ਨੁਕਸਾਨ ਹੋਇਆ ਨਹੀਂ ਨੁਕਸਾਨ ਫਿਲਹਾਲ ਤਾਂ ਨਹੀਂ ਹੋਇਆ ਜੀ ਹਸਪੀਟਲ ਨੂੰ ਲੈ ਗਏ ਬਾਕੀ ਪਤਾ ਨਹੀਂ ਜਨਾਬ ਇਹ ਜਿਹੜਾ ਡਰਾਈਵਰ ਸੀਗਾ ਟਰੱਕ ਦਾ ਟਰੱਕ ਦਾ ਡਰਾਈਵਰ ਫਿਰ ਗੱਡੀ ਭਜਾ ਕੇ ਲੈ ਗਿਆ ਜੀ ਗੱਡੀ ਭਜਾ ਕੇ ਉੱਥੇ ਜਾ ਕੇ ਫੜਿਆ ਜੀ ਉਹਨੂੰ ਐਨ ਡੈੱਡ ਹੋਇਆ ਦਾਰੂ ਨਾਲ ਅੱਛਾ ਜੀ ਇਸ ਟਾਈਮ ਪੂਰਾ ਡੈੱਡ ਹੈ ਜੀ ਇਸ ਟਾਈਮ ਮੈਂ ਮੈਡੀਕਲ ਕਰਾਉਣ ਨੂੰ ਕਿਹਾ ਹੁਣ ਮੈਡੀਕਲ ਕਰਾਉਣ ਲੈਣਾ ਜੀ ਤੁਹਾਡੀ ਗੱਡੀ ਖੜੀ ਸੀਗੀ ਜੀ ਮੇਰੀ ਗੱਡੀ ਖੜੀ ਸੀ ਸਟੋਪੇਜ ਤੇ ਪਰਚੀ ਵਾਲੇ ਇੱਥੇ ਤੇ ਸਾਰੇ ਇੱਥੇ ਤੇ ਸਵਾਰੀਆਂ ਮੇਰੇ ਨਾਲ ਪਤਾ ਹੈ ਸਭ ਲੋਕ ਅੱਧੀਆਂ ਸਵਾਰੀਆਂ ਉਤਰ ਗਈਆਂ ਜੀ ਇੰਨਾ ਬੜਾ ਸ਼ੁਕਰ ਹੈ ਕਿ ਪਿੱਛੇ ਤੇ ਉੱਠ ਗਏ ਸਵਾਰੀਆਂ ਉਤਰ ਜਾਂਦੀਆਂ ਕਰਦੀਆਂ ਅੱਧੀਆਂ ਉਤਰ ਗਈਆਂ ਦੀਆਂ ਆਪਣਾ ਨਾਮ ਕੀ ਹੈ ਤੇ ਕਿਹੜੇ ਰੂਟ ਤੇ ਆਪਾਂ ਚੱਲੇ ਸੀਗੇ ਜੀ ਇਸ ਵੇਲੇ ਮੇਰਾ ਜੀ ਉਨਾ ਕਾਲਕਾ ਰੂਟ ਜੀ ਨਾਲਾਗੜ੍ਹ ਡਿਪੂ ਦੀ ਗੱਡੀ ਹੈ ਸੁਰਜੀਤ ਸਿੰਘ ਮੇਰਾ ਨਾਂ ਜੀ ਮੰਗ ਕੀ ਕਰਦੇ ਜੀ ਆਪਾਂ ਮੰਗ ਹੁਣ ਤੁਹਾਡੇ ਸਾਹਮਣੇ ਹੀ ਇਹ ਸਾਈਡ ਨੂੰ ਸਟੋਪੇਜ ਤੇ ਬੱਸ ਖੜੀ ਨੂੰ ਵੀ ਘੱਟੋ ਘੱਟ ਇੱਕ ਮਿੰਟ ਹੋ ਗਿਆ ਤਾਂ ਜੀ ਪਰਚੀ ਕਟੋਇਆ ਦੀ ਕਰਦੀ ਸਵਾਰੀਆਂ ਉਤਰ ਗਈਆਂ ਸੀ ਅੱਧੀਆਂ ਹੁਣ ਮੰਗ ਤੁਹਾਨੂੰ ਪਤਾ ਹੀ ਹੈ ਉਹਦਾ ਮੈਂ ਤਾਂ ਮੰਗ ਇਹੀ ਕਰਦਾ ਪਹਿਲਾਂ ਮੈਡੀਕਲ ਕੀਤਾ ਜਾਵੇ ਜੀ ਇੱਦਾਂ ਹੀ ਦਾਰੂ ਪੀ ਕੇ ਜਿਹੜੇ ਡਰਾਈਵਰੀ ਕਰਦੇ ਉਹਨਾਂ ਦੀ ਵੀ ਜਾਨ ਖਤਰੇ 'ਚ ਪਾਣੀ ਤੁਸੀਂ ਦੇਖੋ ਜੀ ਜਿੰਨੇ ਪਬਲਿਕ ਹੈ ਜੇ ਕੋਈ ਬਾਈ ਦਾ ਵੇ ਬੱਸ ਨਹੀਂ ਹੁੰਦੀ ਕਿਹਦੇ ਉੱਪਰ ਚੜ੍ਹ ਜਾਂਦਾ ਜਾ ਕੇ ਕਿੰਨਾ ਨੁਕਸਾਨ ਹੈ ਜੀ ਦਾਰੂ ਦੀ ਵਜ੍ਹਾ ਨਾਲ ਸਾਰਾ ਐਕਸੀਡੈਂਟ ਕੀਤਾ ਉਹਨੇ ਕਿੱਦਾਂ ਹੋਇਆ ਜੀ ਇਹ ਹਾਦਸਾ ਜੀ ਇਹ ਹਾਦਸਾ ਐਸੇ ਹੋਇਆ ਜੀ ਜੋ ਨਾਲਾਗੜ੍ਹ ਦੀ ਬੱਸ ਖੜੀ ਸੀਗੀ ਇੱਥੇ ਐਚ ਆਰ ਟੀ ਸੀ ਬੱਸ ਖੜੀ ਸੀਗੀ ਮੈਂ ਉੱਥੇ ਆਪਣਾ ਪਰਚੀ ਅੱਡੇ ਫੀਸ ਦੀ ਪਰਚੀ ਦੇਣ ਲੱਗਿਆ ਅਤੇ ਕਨੈਕਟਰ ਵਿੱਚ ਬੈਠਾ ਅਤੇ ਪਰਚੀ ਪੈਸੇ ਦਿੱਤੇ 120 ਰੁਪਏ ਅਤੇ ਉਹ ਪਰਚੀ ਦੇਣ ਗਏ ਪਿੱਛੋਂ ਟਰੱਕ ਆਏ ਵਿੱਚ ਵੱਜਿਆ ਹੋਇਆ ਮੈਂ ਰੁਕ ਕੇ ਬੈਠਿਆ ਗਿਆ ਉੱਥੇ ਸੱਟ ਲੱਗੀ ਜਿਹੜੀ ਬੱਸ ਆ ਉਹ ਬਿਲਕੁਲ ਸਾਈਡ 'ਤੇ ਖੜੀ ਸੀ ਬੱਸ ਬਿਲਕੁਲ ਸਾਈਡ 'ਤੇ ਖੜੀ ਸੀ ਟਰੱਕ ਆਏ ਨੇ ਵਿੱਚ ਆਗਾ ਮਾਰਿਆ ਪਿੱਛੋਂ ਆਗਾ ਮਾਰਿਆ ਟਰੱਕ ਆਏ ਨੇ ਕਿੰਨੀਆਂ ਕੁ ਸਵਾਰੀਆਂ 'ਤੇ ਸੱਟਾਂ ਲੱਗੀਆਂ ਜੀ ਸਵਾਰੀਆਂ 3-4 ਦਿਨ ਉੱਥੇ ਖੜੇ ਸੀ ਤਿੰਨ ਚਾਰ ਸੱਟਾਂ ਲੱਗ ਗਈਆਂ ਜੀ ਤੁਹਾਡੇ ਕਿੰਨੀ ਸੱਟ ਲੱਗੀ ਮੇਰੇ ਜੀ ਉਂਗਲੀ ਆਪਣੇ ਉਂਗਲੀ ਟੁੱਟ ਗਈਆਂ ਅਤੇ ਉਹਦੇ ਪੈਰਾਂ 'ਤੇ ਆਪਣਾ ਵਿੱਚ ਟਾਇਰ ਚੜ੍ਹ ਗਏ ਉੱਪਰ ਪੈਰਾਂ 'ਤੇ ਅਤੇ ਉਹਦੇ ਗੋਡੇ 'ਤੇ ਵੀ ਆਪਣਾ ਪੱਟ 'ਤੇ ਵੀ ਸੱਟਾਂ ਲੱਗੀਆਂ ਹੋਈਆਂ ਨੇ ਪੁਲਿਸ ਪਹੁੰਚੀ ਹੈ ਜੀ ਉੱਥੇ ਤਾਂ ਕੋਈ ਨਹੀਂ ਪਹੁੰਚੀ ਜੀ ਮੈਨੂੰ ਚੱਕ ਕੇ ਆਪਣਾ ਇੱਥੇ ਪ੍ਰਾਈਵੇਟ ਗੱਡੀ ਲੈ ਕੇ ਮੈਂ ਇੱਥੇ ਹੋਸਪਿਟਲ ਦਾਖਲ ਹੋਇਆ ਇੱਥੇ ਆ ਕੇ ਇਹਨਾਂ ਨੇ ਕੋਈ ਮੈਨੂੰ ਕੀਤਾ ਨਹੀਂ ਇਹਦੇ ਵਿੱਚ ਮੈਂ ਆ ਕੇ ਉੱਥੇ ਪ੍ਰਾਈਵੇਟ ਐਕਸਰੇ ਕੀਤੇ ਐਕਸਰੇ ਵਿੱਚ ਉਹਨੇ 3000 ਰੁਪਏ ਇੱਥੋਂ ਮੰਗ ਰਹੇ ਮੈਥੋਂ ਜਦ ਤੁਸੀਂ ਸਰਕਾਰੀ ਹਸਪਤਾਲ 'ਚ ਗਏ ਤੁਹਾਡਾ ਉੱਥੇ ਇਲਾਜ ਨਹੀਂ ਉੱਥੇ ਕੋਈ ਇਲਾਜ ਨਹੀਂ ਹੋਣੀ ਪੱਟੀਆਂ ਕੀਤੀਆਂ ਟੀਕਾ ਲਾ ਕੇ ਗੁਰੂਗੋਬਿੰਦ ਦੀ ਬੋਲ ਲਾ ਕੇ ਇੱਥੇ ਇੱਥੇ ਕੰਗ ਸਾਹਿਬ ਦੇ ਹੋਸਪਿਟਲ ਮੈਨੂੰ ਭੇਜਤਾ ਇੱਥੇ ਇੱਥੇ ਆ ਕੇ ਐਕਸਰੇ ਕਰਾਤੇ ਨਹੀਂ ਹੈਗਾ ਉਹ ਮੈਨੂੰ 3000 ਰੁਪਏ ਪਤਾ ਨਹੀਂ ਕਿੰਨਾ ਬਿੱਲ ਬਣਿਆ 3000 ਜਾਂ 4000 ਰੁਪਏ ਬਿੱਲ ਬਣਿਆ ਹੁਣ ਮੈਂ ਪ੍ਰਾਈਵੇਟ ਮੁਲਾਜ਼ਮ ਬਿਲਕੁਲ ਤਨਖਾਹ ਕੋਈ ਵੀ ਨਹੀਂ ਹੈ ਜੀ 500-700 ਰੁਪਈਆ 4-5 ਹਜ਼ਾਰ ਰੁਪਈਆ ਤਨਖਾਹ ਸਾਰੀ ਜੀ ਮੈਂ ਬੱਸ ਜਿੱਦਾਂ ਪਿੱਛੇ ਸਲੋ ਆ ਰਹੀ ਸਵਾਰੀ ਤਾਰਨ ਵਾਸਤੇ ਬ੍ਰੇਕ ਮਾਰੀ ਉਹਨੇ ਸਾਈਡ 'ਤੇ ਉਦੋਂ ਥੋੜ੍ਹੀ ਕੁਛ ਟਾਈਮ ਬਾਅਦ ਜਦੋਂ ਜੀ ਬੱਸ ਕਿੱਥੇ ਖੜੀ ਸੀਗੀ ਜੀ ਬੱਸ ਅੱਡੇ ਜੀ ਅਤੇ ਕਿਹੜੇ ਅੱਡੇ ਅਨੰਦਪੁਰ ਵਾਲੇ ਅਨੰਦਪੁਰ ਵਾਲੇ ਜੀ ਅੱਛਾ ਜੀ ਹਾਂਜੀ ਕਿੰਨੀਆਂ ਕੁ ਸਵਾਰੀਆਂ ਲੀਆਂ ਜੀ ਸਵਾਰੀਆਂ ਸਭ ਬੈਠੀਆਂ ਲੈ ਰਹੀਆਂ ਨੂੰ ਲੈ ਰਹੇ ਹਾਂ ਕਿਸੇ ਤੋਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ ਸੀਰੀਅਸ ਉੱਧਰ ਹੈ ਜੀ ਪਰਲੇ ਪਾਸੇ ਮੇਰਾ ਤਾਂ ਨੋਰਮਲ ਰਹਿਣਾ ਨਹੀਂ ਹੋਇਆ ਹਾਂਜੀ ਮੇਰੇ ਕੋਲ ਐਕਸੀਡੈਂਟ ਕੇਸ ਹੈ ਤਕਰੀਬਨ ਕੁਛ 7:30 ਵਜੇ ਸ਼ਾਮ ਨੂੰ ਬੱਸ ਦੇ ਨਾਲ ਇੱਕ ਟਰੱਕ ਦਾ ਐਕਸੀਡੈਂਟ ਹੋਇਆ ਹੈ ਮੇਰੇ ਕੋਲ ਸਟੇਬਲ ਨੇ ਉਹਨਾਂ ਟ੍ਰੀਟਮੈਂਟ ਚੱਲ ਰਿਹਾ ਅਤੇ ਕਿਸੇ ਨੂੰ ਰੈਫਰ ਨਹੀਂ ਹੋਈ ਅੱਗੇ ਫਿਲਹਾਲ ਤਾਂ ਹਾਲੇ ਕਿਸੇ ਨੂੰ ਰੈਫਰ ਨਹੀਂ ਕਰ ਰਹੇ ਹਾਂ ਸਭ ਦੀ ਇਨਵੈਸਟੀਗੇਸ਼ਨ ਹੋ ਰਹੀ ਨੇ ਐਕਸਰੇ ਦੇਖ ਰਹੇ ਅਗਰ ਕਿਸੇ ਦਾ ਕੋਈ ਫ੍ਰੈਕਚਰ ਆਇਆ ਤਾਂ ਉਸ ਦੇ ਹਿਸਾਬ ਨਾਲ ਉਹਨੂੰ ਅੱਗੇ ਭੇਜਾਂਗੇ ਫਿਰ ਫਿਲਹਾਲ ਮੇਰੇ ਕੋਲ ਪੇਸ਼ੈਂਟ ਇੱਥੇ ਹੀ ਨੇ ਸਾਰੇ ਐਕਸੀਡੈਂਟ ਦਾ ਮਾਮਲਾ ਕੋਈ ਪੁਲਿਸ ਕੰਪਲੇਂਟ ਵਗੈਰਾ ਜਾਂ ਫਿਲਹਾਲ ਕੋਈ ਪੁਲਿਸ ਕੰਪਲੇਂਟ ਨਹੀਂ ਆਈ ਹੈ ਸ਼ਾਇਦ ਕੋਈ ਆਉਣਗੇ ਤਾਂ ਉਸ ਵੇਲੇ ਦੇਖਾਂਗੇ ਅਗਰ ਪੁਲਿਸ ਵਾਲੇ ਲੈ ਕੇ ਆਉਣਗੇ ਫਿਲਹਾਲ ਕੁਛ ਨਹੀਂ ਆਇਆ